अस्सलाम वालेकुम मार्का, के हाल है? उम्मीद है खैर में रोसी। बड़े दिहाड़े थी तो सड़े ना मुलाकात नहीं थी। आज मैं आयो यहाँ लाहौर ते हे जीसी यूनिवर्सिटी लाहौर है। कई जमाने सा गवर्नमेंट कॉलेज लाहौर आखने अंग्रेज़ा ये बनाए ते 1864 बनाया। ये इस दी पुरानी इमारत है, होर भी इंज बहुत सारे हिस्से न। तो बड़ा मैं मुतासर थी इस वेख के एडी ए कोई सोहनी तो तारीखी तो एडी मजबूत तो एडी करीने नाल पाई हुई है ना, बस जिस दी कोई हद नहीं। क्या बात है अंग्रेज़ दी भी। तो मैं तो इस वेख के ये सोचना पाया भाई काश अंग्रेज़ बरे सगीर पाक हिंद चो न गया होना तो अज असडी के हालत हो गया। तो ये कहीं तसुब की बुनियाद पर गल नहीं। तो ना मैं पेशगी माजरत करे सा, ना मैं इस बुनियाद पर गल करे ना पाया भाई तुसी इस पॉइंट ऑफ व्यू ही गिन के ते पेंड मुतल कुछ होर सोचना शुरू कर दो। मैं डाय ख्याल है अगर असी गैर जानबदारी नाल सोचा तो मां नहीं लगना भाई अगर अंग्रेज़ ना आया होना तो अजे रेलवे लैन भी असडे कोल हो गया। सड़कों की सूरत हाल तुसी अपने मुल्क की वेखने पे हो। तो इत्थे एक निका जिहा मसला आ इस यूनिवर्सिटी दे विच, उस दे हल कराने वास्ते मैं गया। तो जनाब कमरा आ कोई एडा वड्डा भाई चार पखे उस लगे हुए है, कम अज कम भी वो 20x20 का कमरा वो जरूर आया। चार जड़े पखे लगे हुए है उन बंद पे, तो मुतलका अफसर जड़ा ना वो कोई नहीं आया। तकरीबन घंटा मैं उत्थे इंतज़ार किया। तो बैर इंतज़ार किया, जाहिर कमरे के बीच तो कोई नहीं बवन देना। तो ये कुछ ही है भाई वो कमरा जड़ा ना इस वास्ते कि वे कि ना कि ये ना हो जे मुतलका साहब आ गए होवन तो मैं इंज रह वजा। वो जनाब दो त्रै बारी मैं उस दबू वाला के वेख्या तो अगू एडी ठंडी आ हवा आनी गई भाई जो कुण बर्फबारी थी हुई होली। हुण तुसी आप वेखो भाई जिथे लाइटां फुल जलनियां पईयां फदरी 7:30 बजे दियां, बल्कि 7:45 बजे दियां। ते मैं उत्थे इंतज़ार किया 8:30 बजे ताईं, ते इंज चिल कमरा पे आ भाई सी लगने आ। ते वत वेखो उस मुलक दा ते उस कौम दा के हाल हो सी जिथे बिजली दी हितरी किल्लत ते असडे इसराफ दी सूरत हाल ए वे। असी अज तक ई रहिए भाई जिथे वंजो उथे अगर एक पखा लोड है ई जिहड़ी अज दी सूरत हाल मैं तुसां दसणा पिया। ते लगे कम अज कम उथे चार चार पखे 8-8 पखे ते सारे गूकने पैन, इतरे यानी कि तेजी नाल चलने पैन भाई। उथे इतरा शोर है उन्हां दी आवाज़ दा भाई उत्थे गल नहीं हो सकनी। दुख लगा ये सारी सूरत वेख के। ते असी आए अपनी गड्डी ते आ, ते राह ते असां एसी कोई नहीं चलाया। कुछ खैर मौसम भी ठीक आया ते काबले बर्दाश्त आया, पर अगर ये शह सरकारी हो गया तो मैं नहीं ख्याल भाई वो चाहे असडे कोल हो गया ते चाहे कहीं होरी दे कोल हो गया तो वो इस दे नाल कोई रहम करिया। अगले दाड़े एक वीडियो वेखी है, एक सरकारी गड्डी है BRV नंबर प्लेट उसां सावी लगी हुई है। तो एक ड्राइवर उसां धोना पिया जेड़े सरकारी आजकल वाटर फिल्ट्रेशन प्लांट लगे हुए ना जितों लोगों शोदा पानी भरना होना वड्डे शहरों दे पीवने वास्ते, जो दूआ पानी उन्हें दस्तियाब भी उथाऊ होना उत्थे वो गड्डी धोना पिया। तो कई बंदे उसां मना भी किया तो अगों वेहरिया भी है। मैंडा बनया वो पढ़न गया होया इंग्लैंड, तो हुण पहला इंतहाम पास कर आया तो वो छुट्टी आया पहली। उसां मैं कल मिलन आया तो नाले काम भी आया यूनिवर्सिटी का। तो परसों राती मैं आया तो उस दे नाल इंज गप शप लगी है। तो जेडे वो उत्थों दे हालात दसना भाई उत्थे सफाई का के इंतजाम है, वो कौम की कुणे उत्थे कोई भी खड़ोता तो उस लैणा च ही रवना, होर उस कौम के असूल के वन उत्थे रुजगार के मौके के वन, हर शह खालिस लभनी है, कौम जिम्मेदार कितनी है उस सां तकी ना। तो इंज लगना जे कुण असी उका इतरे कोई जाहिल हाँ
ਜੇਕਰ ਅਸਾਂ ਕੋਈ ਜਿਹੜੀ ਤਹਿਜ਼ੀਬ ਵੇਖੀ ਕੋਈ ਨਹੀਂ ਅਤੇ ਮੈਂ ਜਿਹੜਾ ਇਹ ਖਿਆਲ ਹੈ ਬਈ ਜੇਕਰ ਸਾਡੀ ਸਿਆਸੀ ਕਿਆਦਤ ਅੱਜ ਨਾਬਾਲਗ ਹੈ ਨਾ ਜ਼ਹਿਨੀ ਲਿਹਾਜ਼ ਨਾਲ ਤਰਬੀਅਤੀ ਲਿਹਾਜ਼ ਨਾਲ ਯਾਨੀ ਉਹ ਮੈਚੋਰ ਨਹੀਂ ਹੈ ਸਾਡੀ ਸਿਆਸੀ ਕਿਆਦਤ ਜਾਂ ਕਈ ਵੀ ਤਬਕਾ ਜ਼ਿੰਦਗੀ ਦੀ ਕਿਆਦਤ ਇਹ ਕੋਈ ਸਿਆਸਤ ਨਹੀਂ ਅਤੇ ਜਿਸ ਵੇਲੇ ਅਸਾਂ ਆਜ਼ਾਦੀ ਗਿੱਧੀ ਹੈ ਨਾ ਉਸ ਵੇਲੇ ਵੀ ਮਾਜ਼ਰਤ ਨਾਲ ਮੈਂਡਾ ਇਹ ਖਿਆਲ ਹੈ ਬਈ ਅਸੀਂ ਜਿਹੜੀ ਕਿਆਦਤ ਆਈ ਉਹ ਕੋਈ ਬਾਲਗ ਨਜ਼ਰ ਕੋਈ ਨਹੀਂ ਉਹਨਾਂ ਕੋਈ ਨਾ ਇਸ ਗੱਲ ਦੀ ਸਮਝ ਆਉਣੀ ਪਈ ਬਈ ਆਉਣੇ ਵਾਲੇ ਹਾਲਾਤ 'ਚ ਅਸਾਡੇ ਨਾਲ ਕੀ ਬਣ ਸੀ ਅਸੀਂ ਕਿਤਰੇ ਜ਼ਲੀਲ ਅਤੇ ਖੁਆਰ 'ਚ ਸਾਂ। ਮੌਲਾਨਾ ਅਬਦੁਲ ਕਲਾਮ ਆਜ਼ਾਦ ਦੀ ਇੱਕ ਕਿਤਾਬ ਹੈ ਉਸ ਦੇ ਵਿੱਚ ਉਹਨਾਂ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਹਨ ਬਈ ਉਹ ਪਾਕਿਸਤਾਨ ਵਾਲੇ ਪਾਸੇ ਤੁਸੀਂ ਹੁਣ ਬਹੁ ਝੁੱਕੇ ਅਤੇ ਜਜ਼ਬਾਤੀ ਤੱਥੀਏ ਖਲੋਤੇ ਹੋ ਪਰ ਉੱਥੇ ਬਣ ਕੇ ਤੁਸੀਂ ਨਾਲ ਹੇ ਥੀਵਣਾ ਹਿੰਝ ਜਿਹੜੇ ਮੁਹਾਜਰੀਨ ਵੈਸੇ ਨੇ ਉਹਨਾਂ ਨਾਲ ਥੀ ਸੀ ਇਹ ਵੱਤ ਹਿੰਝ ਪਾਕਿਸਤਾਨ ਦੇ ਉੱਤੇ ਰਿਆਸਤੀ ਮਸ਼ੀਨਰੀ ਦਾ ਕਬਜ਼ਾ ਹੋ ਸੀ ਕੋਈ ਆਵਾਮ ਦੀ ਸੁਣਵਾਈ ਕੋਈ ਨਾ ਹੋ ਸੀ ਲੋਕਾਂ ਗੁਰਬਤ ਦਾ ਸਾਹਮਣਾ ਕਰਨਾ ਪਿਆ ਸੀ ਇਹ ਉਹ ਇੰਝ ਉਹ ਅਗਰ ਪੜ੍ਹੀਏ ਨਾ ਮੌਲਾਨਾ ਅਬਦੁਲ ਕਲਾਮ ਦਾ ਲਿਖਿਆ ਹੋਇਆ ਤਾਂ ਇੰਝ ਲੱਗਣਾ ਜਪੀਨਾ ਇਹ ਅੱਜ ਕਈ ਬੰਦੇ ਇਹ ਤਹਿਰੀਰ ਕੀਤੀ ਬੈਨ ਹੀ ਸਾਰੇ ਦੀਆਂ ਸਾਰੀਆਂ ਗੱਲਾਂ ਉਂਝੇ ਹਾਰ ਵਾਕਿਆ ਥੀਆਂ ਜੇ ਅਜਿਹੀਆਂ ਉਸ ਵੇਲੇ ਕੀਤੀਆਂ। ਮੈਂ ਆਪਣਾ ਇੱਕ ਦੁੱਖ ਬਿਆਨ ਕਰਨਾ ਪਿਆ ਤੁਹਾਡੇ ਸਾਹਮਣੇ ਕੋਈ ਇਸ ਦਾ ਹੋਰ ਇਹ ਮਕਸਦ ਨਹੀਂ ਬਈ ਮੈਂ ਕੋਈ ਬਾਗੀ ਹਾਂ ਜਾਂ ਮੈਂ ਉਹ 100% ਇਸੇ ਗੱਲ ਦਾ ਹਾਮੀ ਹਾਂ ਬਸ ਇੱਕ ਖਿਆਲ ਹੈ ਜਿਹੜਾ ਕਈ ਕਈ ਵੇਲੇ ਜ਼ਿਹਨ 'ਚ ਆਉਣਾ ਅਤੇ ਇੱਕ ਮਹਿਰੂਮੀ ਹੈ ਅਸਾਂ ਆਪਣਿਆਂ ਤੋਂ ਜਿਹੜੇ ਸ਼ਿਕਵੇ ਜਿਹੜੇ ਗਿੱਲੇ ਨੇ ਉਹਨਾਂ ਦੀ ਤਰਫੋਂ। ਮੈਂ ਇੱਥੇ ਆਪਣੇ ਕੰਮ ਮੇ ਘਣ ਆਇਆ ਮਾਂ ਕਈ ਬੰਦੇ ਗਾਹ ਨਹੀਂ ਪਾਇਆ ਹਰ ਬੰਦਾ ਕੋਈ ਪੁੱਠੀ ਡੰਗ ਛੁੜੇ ਨੇ ਉਹ ਹਿੰਝ ਕਰ ਗਏ ਨੂੰ ਸੁੜ ਬਣਨੇ ਨਹੀਂ ਫਲਾਣੇ ਡਿਗਾਣੇ ਜੀ ਵੋ ਮੈਂ ਵੀ ਲੱਗਾ ਰਿਹਾ ਆਖਿਰ ਤਾਂ ਹੀ ਕੰਟਰੋਲਰ ਇਮਤਿਹਾਨ ਆਦ ਤਾਂ ਹੀ ਵੰਜਣੇ ਆ ਉਸ ਦਾ ਹੀ ਗਿਆ ਬਿਲਕੁਲ ਅਖੀਰ 'ਤੇ ਨਾ ਉਸ ਦੇ ਨਾਲ ਗੱਲ ਥੀ ਅਤੇ ਉਸ ਆਖਿਆ ਬਈ ਠੀਕ ਹੈ ਅਸੀਂ ਇਹ ਤੁਹਾਡਾ ਮਸਲਾ ਹੱਲ ਕਰਦੇ ਨੇ ਅਤੇ ਅਗਰ ਮੈਂ ਰਵਾਂ ਉਸ ਤੋਂ ਥੱਲੇ ਹਾਲਾਂਕਿ ਉਹ ਵੀ ਕੋਈ ਆਮ ਬੰਦੇ ਕੋਈ ਨਾ ਬਹੁਤ ਸਾਰੇ ਲੋਕਾਂ 'ਚ ਮਿਲਿਆ ਸਟੈਪ ਬਾਈ ਸਟੈਪ ਉੱਥੋਂ ਗਿਆ ਅਤੇ ਅਗਰ ਮੈਂ ਉਹਨਾਂ 'ਤੇ ਰਵਾਂ ਆਹੀ ਕਿ ਦੂ 'ਤੇ ਜਾਂ ਤਰੀ 'ਤੇ ਤਾਂ ਹੁਣ ਮੈਂ ਲੱਗ ਗਿਆ ਹਾਂ ਆਪਣਾ ਕੰਮ ਕਰਵਾਏ ਬਗੈਰ ਹੀ ਪਰ ਮਾਂ ਆਪਣੇ ਨਿਜ਼ਾਮ ਦਾ ਪਤਾ ਆ ਅਤੇ ਆਖਰੀ ਕੋਸ਼ਿਸ਼ ਤਾਈਂ ਮੈਂ ਉਹ ਲੱਗਾ ਰਿਹਾ ਅਲੱਗ ਕੀਤਾ ਵਾ ਤਾਂ ਮੈਂਡਾ ਉਹ ਮਸਲਾ ਤਾਂ ਹੱਲ ਥੀ ਗਿਆ ਪਰ ਉਹ ਮਸਲਾ ਹੱਲ ਇੰਝ ਹੀ ਥੀ ਗਿਆ ਬਿੱਡੇ ਦੁੱਧ ਦਿੱਤਾ ਹੀ ਪਰ ਮੈਂਗਣਾ ਦਾ ਭਰਿਆ ਹੋਇਆ ਉਹਦਾ ਫਾਇਦਾ ਕੋਈ ਨਹੀਂ ਯਾਨੀ ਅਗਰ ਕੋਈ ਸਾਦਾ ਬੰਦਾ ਹੋਵੇ ਸ਼ੋਦਾ ਤਾਂ ਉਹ ਇੰਝ ਧੱਕਾ ਗਿਣ ਕੇ ਤਾਂ ਵਾਪਸ ਲੱਗ ਗਿਆ ਹੋਵਿਆ ਅਸੀਂ ਆਪਣੇ ਸਿਸਟਮ 'ਤੇ ਚੁੱਕੇ ਇਤਬਾਰ ਨਾ ਕਰੇ ਨੇ ਇਸ ਵਾਸਤੇ ਅਸੀਂ ਹਿੰਮਤ ਕੋਸ਼ਿਸ਼ ਤਾਂ ਲੱਗੇ ਰਹੇ ਹਾਂ ਅਤੇ ਅਸੀਂ ਗੱਲ ਬਣ ਗਈ ਕਿਤਰੇ ਸ਼ੋਦੇ ਜਾਏ ਮਜਬੂਰ ਜਾਂ ਕੰਮ ਇਲਮ ਜਾਂ ਘੱਟ ਮਾਲੂਮਾਤ ਵਾਲੇ ਹੋ ਸਨ ਸਾਦੇ ਬੰਦੇ ਜਿਹੜੇ ਇਸੇ ਗੱਲਾਂ ਵਾਸਤੇ ਇੱਥੇ ਆਏ ਹੋ ਸਨ ਅਤੇ ਰੋਲ ਰੋਲ ਕੇ ਸ਼ੋਦੇ ਲੱਗ ਗਏ ਹੋ ਸਨ। ਇਹ ਅੱਜ ਕੌਮੀ ਅਲਮੀਆਂ ਦੀ ਦਾਸਤਾਨ ਹੈ ਜਿਸ ਯੂਨੀਵਰਸਿਟੀ ਲਾਹੌਰ ਦੇ ਵਿੱਚ ਜਿਹੜੀ ਤੁਹਾਡੇ ਨਾਲ ਚਾ ਕੀਤੀ ਹੈ ਅਤੇ ਮਿਹਰਬਾਨੀ ਕਰਾਏ ਕੋਈ ਮੈਂਡ 'ਤੇ ਅਪੁੱਠ ਸਿੱਧੇ ਫਤਵੇ ਨਾ ਠੋਕ ਦੇਵੇ ਮੈਂ ਮੋਹਬੇ ਵਤਨ ਪਾਕਿਸਤਾਨੀ ਹਾਂ ਅਤੇ ਤੁਸਾਂ ਹੀ ਦਾ ਵਿਰਾਹ ਵਾਂ ਅਤੇ ਦੋਈ ਤੁਹਾਡੇ ਨਾਲ ਸਲਾਹ ਇਹ ਕਰਨੀ ਹੈ ਬਈ ਮਾਂ ਕੋਈ ਆਪਣੀ ਰਾਏ ਦਿਓ ਮੈਂਡਾ ਕੁਝ ਦਿਲ ਹੈ ਚੈਨਲ ਦਾ ਨਾਂ ਬਦਲ ਦੇਵਣੇ 'ਤੇ ਇਹ ਦੇ ਵਿੱਚ ਕੁਝ ਮਸਾਇਲ ਇਹ ਜਾਣ ਬਈ ਬਹੁਤ ਸਾਰੇ ਹੋਰ ਵੀ ਲੋਕਾਂ ਇਹ ਨਾਂ ਰੱਖੇ ਹੋਏ ਅਤੇ ਅਸੀਂ ਚੈਨਲ ਜਿਹੜਾ ਉਹ ਸਰਚ ਥੀ ਨਾ ਮਸਲਾ ਕਰੇ ਨਾ ਅਤੇ ਉਂਝ ਵੀ ਜਿਤਰੇ ਯੂਟਿਊਬਰ ਹਨ ਉਹ ਸਾਰੇ ਦੇ ਸਾਰੇ ਲੋਕ ਇਹ ਗੱਲ ਆਖਣੇ ਬਈ ਨਹੀਂ ਯਾਰ ਇਹ ਇੰਝ ਨਹੀਂ ਹੋਣਾ ਨਾਂ ਜਿਹੜਾ ਉਹ ਬਿਲਕੁਲ ਦੁਨੀਆ ਲੋਕਾਂ ਤੋਂ ਵੱਖਰਾ ਅਤੇ ਮੁਨਫਰਿਦ ਰੱਖੋ ਜਿਸਾਂ ਅੰਗਰੇਜ਼ੀ 'ਚ ਯੂਨੀਕ ਆਖਣੇ ਅਤੇ ਉਹ ਹੁਣ ਤੁਹਾਡੀ ਕੀ ਸਲਾਹ ਹੈ ਬਈ ਨਾਂ ਇਸ ਦਾ ਬਦਲੇ ਹੀ ਆ ਕਿ ਕੋਈ ਨਾ ਮੈਂ ਜਿਹੜਾ ਸੋਚਿਆ ਉਹ ਇਹ ਨਾਮ ਹੈ ਕਿ ਇਹ ਵਾਦੀ ਸੂਣ ਸਕੇਸਰ ਦੀ ਬਜਾਏ ਨਾ ਇਸਾਂ ਲਾਲਾ ਮਜ਼ਰ ਅਬਾਸ ਕਰ ਦੇਵਾਂ ਬਹਰਲ ਤੁਸੀਂ ਗੱਲਾਂ ਬਾਤਾਂ ਦਾ ਤੁਹਾਡੇ ਅੱਗੋਂ ਜਵਾਬਾਂ ਦਾ ਮਾਂ ਚੰਗੀ ਹਾਰਡ ਹੈ ਅਤੇ ਜਿਸ ਵੇਲੇ ਤੁਸੀਂ ਕੋਈ ਅੱਗੋਂ ਰਿਸਪੋਂਸ ਆ ਸੀ ਤਾਂ ਵਾਤੇ ਇਨਸ਼ਾਅੱਲਾ ਇਸ ਦੇ ਉੱਤੇ ਮਜ਼ੀਦ ਕੋਈ ਗੱਲ ਕਰ ਸਾਂ। ਚੰਗਾ ਮੁੜ ਰੱਬ ਰਾਖਾ ਉਮੈਦ ਹੈ ਤੁਸੀਂ ਅਗਲੀ ਵੀਡੀਓ ਦੀ ਹਾਰਡ ਜ਼ਰੂਰ ਰੱਖ ਸੋ। ਅਸਲਾਮ ਅਲੈਕੁਮ।